ਕੀ ਤੁਹਾਨੂੰ ਪਤਾ ਹੈ ਕਿ ਜਦੋਂ ਆਪਾਂ ਨੂੰ ਛਿੱਕ ਆਉਂਦੀ ਹੈ ਤਾਂ ਆਪਣੀ ਆਟੋਮੈਟਿਕ ਅੱਖ ਕਿਉਂ ਬੰਦ ਹੋ ਜਾਂਦੀ ਹੈ? ਤਾਂ ਦੇਖੋ ਪਹਿਲਾਂ ਇਹ ਸਮਝੋ ਕਿ ਆਪਾਂ ਨੂੰ ਛਿੱਕ ਆਉਂਦੀ ਕਿਉਂ ਹੈ। ਜਦੋਂ ਆਪਣੇ ਨੱਕ ਦੇ ਅੰਦਰ ਕੋਈ ਡਸਟ ਪਾਰਟੀਕਲ ਚਲ ਜਾਂਦੇ ਨੇ ਜਾਂ ਕੋਈ ਪਰਫਿਊਮ ਜਾਂ ਕੋਈ ਉਦਾਂ ਦੀ ਚੀਜ਼ ਚਲ ਜਾਂਦੀ ਹੈ ਜਿਹੜੀ ਨੱਕ ਦੇ ਅੰਦਰ ਇਰੀਟੇਸ਼ਨ ਕਰਨ ਲੱਗ ਜਾਂਦੀ ਹੈ, ਤਾਂ ਦਿਮਾਗ ਦੇ ਕੋਲ ਸਿਗਨਲ ਜਾਂਦਾ ਹੈ, ਤਾਂ ਦਿਮਾਗ ਕਹਿੰਦਾ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਛਿੱਕ ਮਾਰੋ ਜਿਸ ਨਾਲ ਕਿ ਇਹ ਡਸਟ ਪਾਰਟੀਕਲ ਬਾਹਰ ਨਿਕਲ ਸਕਣ। ਅਤੇ ਜਦੋਂ ਬੰਦੇ ਨੂੰ ਛਿੱਕ ਆਉਂਦੀ ਹੈ ਅਤੇ ਇਹ ਡਸਟ ਪਾਰਟੀਕਲ ਨੱਕ ਦੇ ਵਿੱਚੋਂ ਨਿਕਲ ਕੇ ਅੱਖ ਦੇ ਵਿੱਚ ਨਾ ਚਲ ਜਾਣ, ਇਸ ਕਾਰਨ ਹੀ ਆਪਣੀਆਂ ਅੱਖਾਂ ਬੰਦ ਹੋ ਜਾਂਦੀਆਂ ਨੇ ਅਤੇ ਇਸ ਕਾਰਨ ਹੀ ਇਹ ਛਿੱਕ ਇੰਨੀ ਜ਼ਿਆਦਾ ਤੇਜ਼ੀ ਨਾਲ ਆਉਂਦੀ ਹੈ ਕਿ ਉਹ ਡਸਟ ਪਾਰਟੀਕਲ ਆਪਣੀ ਅੱਖ ਦੇ ਵਿੱਚ ਨਾ ਪੈਣ, ਸਾਹਮਣੇ ਵਾਲੀ ਅੱਖ ਦੇ ਵਿੱਚ ਜਾ ਕੇ ਪੈ ਜਾਣ।